सत श्री अकाल जी सारे नूं, वेलकम टू संदीप खोखर लर्निंग्स। लास्ट वीडियो दे विच आपां इंडियन फाइनैंशियल मार्केट दे काफ़ी इंस्ट्रूमेंट्स बारे डिस्कस किया सी। सो इस वीडियो दे विच आपां जो रेस्ट ऑफ द इंस्ट्रूमेंट्स ने उन्हां बारे डिस्कस करांगे। सो उन्हां दे विच फस्ट हैगा जी प्रोमिसरी नोट्स। देखो प्रोमिसरी नोट की हुंदा, इट इज़ अ इंस्ट्रूमेंट इन राइटिंग कंटेनिंग अनकंडीशनल अंडरटेकिंग साइंड बाय ड्रॉयर टू पे अ सर्टन सम ऑफ मनी टू द स्पेसिफिक पर्सन और एनी पर्सन इंडोर्स्ड बाय ड्रॉयर और बेरर ऑफ द इंस्ट्रूमेंट। देखो प्रोमिसरी नोट की होंगे, जेकर सपोज करो एक पर्सन ने किसी होर पर्सन तो पैसे उधार ले आ, तो वह जोड़ा परसन होगा वह एक स्पैशल जो प्रोमिसरी नोट आशू कर दिता कि मैं एनी डेट न इन्ने बजे इन्नी तरीक न इन्ने परसेंट व्याज के नाल दैन वो जो सारे पैसे आ वह वापस करूँगा। इन आप आसान भाषा के पर नोट का नाम भी दे सकते। देखो ये नॉन नैगोशिएबल भी हो सकता और नैगोशिएबल भी हो सकता। ये जिहड़ा मैक्सीमम टाइम पीरियड हुंदा वह की हुंदा 3 ईयर हुंदा और ये इंट्रस्ट बेयरिंग भी हो सकता और इंट्रस्ट फ्री भी हो सकता। नैक्सट कुछ कुछ टर्मीनोलॉजीज ने, देखो तुसीं उन्हां दा भी ध्यान रखना, ये पेपर के पॉइंट ऑफ व्यू तो इंपोर्टेंट ने। एंड इन्हां चों फस्ट हैगा जी एसक्रो अकाउंट। एसक्रो अकाउंट एक थर्ड पार्टी अकाउंट हुंदा, इहदे विच की हुंदा गा टू होल्ड अदर परसनस मनी टू रिलीज आफ्टर सर्टन कंडीशन आर फुलफिल्ड। इट मीनस कि उन्हें देखो सपोज करो कि दो परसन के चले सौदा होया, ठीक है ना, एंड फस्ट परसन ने सैकेंड परसन कोई चीज़ जी हैगी वट्टे दे विच देनी है। सो जो फस्ट परसन होगा, ठीक है ना, एंड सैकेंड परसन होगा वह थर्ड परसन के कोल जो पैसा होगा वह रख देंगे, तो जो उन्होंने कंडीशन फुलफिल हो जाएगी थर्ड परसन की होगा उन्होंने पैसे वो दे दूगा। नैक्सट हैगा जी ग्रीन फील्ड। देखो ग्रीन फील्ड का मीनिंग की हुंदा गा, जिवें कोई चीज़ नवे सिरों तैयार करनी, ठीक है ना, कोई नवी फैक्टरी खड़ी करनी या कोई नवा यूनिट जिहड़ा हैगा वह स्टार्ट करना। ब्राउन फील्ड, ब्राउन फील्ड का मीनिंग की हुंदा, जो कोई चीज़ ओल्ड हैगी आ उहदी की करनी आपां रीफरबिशमेंट करनी, जिवें दे सपोज करो जिवें पुरानी सड़क आ, ठीक है ना, पुरानी सड़क के उपर लुक पाउणी वह की हो गया कि ब्राउन फील्ड प्रोजेक्ट हो गया। नवे सिरों तो कोई सड़क जे जेकर आपां बनाउणी है तां वह की हो जाऊगा ग्रीन फील्ड। नैक्सट हैगा जी हैज फंड। हैज फंड देखो बेसिकली म्यूचुअल फंड होंगे। देखो म्यूचुअल फंड की होंगे इन्हों समझने बहुत जरूरी है। म्यूचुअल फंड समझने तो पहला तो आनू देखो दो चीजा बारे जानना बहुत जरूरी है, वह हैगा एक इक्विटी एंड सैकेंड हैगा जी डेट। देखो इक्विटी बारे आप समझ चुके हैं, इक्विटी शेयर वो शेयर होंगे है जेडे कि किसी परसन की किसी कंपनी के हिस्सेदारी शुर करते हैं। डेट इंस्ट्रूमेंट, देखो डेट इंस्ट्रूमेंट उस इंस्ट्रूमेंट होंगे है जिन्हों थ्रू जी कोई कंपनी होंगी है किसी परसन तो जोड़ा होंगे वो पैसा उधार लेंदी है, लेकिन वह पैसे उधार के नाल उस परसन की कंपनी के हिस्सेदारी जी हैगी नहीं बनती होंगी। जेकर कोई परसन इक्विटी थ्रू पैसा उधार ले रहा जिहड़े परसन पैसा उधार ले रहे हैं उस परसन की कंपनी हिस्सेदारी बन जाती है, लेकिन डेट के होंगे गा कोई भी हिस्सेदारी नहीं बनती हैगी। सो म्यूचुअल फंड्स बारे समझना जरूरी है। देखो देखो जेकर कोई परसन इकली इक्विटी के पैसा जोड़ा है इनवैसट कर रहा वह भी वो रिस्की हो सकता, जेकर कोई परसन इकली डेट के पैसा इनवैसट कर रहा तो वह भी वो रिस्की हो सकता। सो जो म्यूचुअल फंड होंगे देखो वो एक हाइब्रिड फॉर्म होंगी है। हाइब्रिड फॉर्म की होंगी है, म्यूचुअल फंड इक्विटीज भी आ जाती हैं एंड म्यूचुअल फंड की होंगे डेट इंस्ट्रूमेंट भी आ जाते हैं। ये की होंगे जिमें एक परसन आ, देखो जेकर एस बी आई म्यूचुअल फंड पैसा इनवैसट कर रहा, इट मीनस की सपोज करो उन्हें 100 रुपया एस बी म्यूचुअल फंड इनवैसट करना, तो वह 100 रुपये एस बी आई दे दूगा। जी एस बी आई अगे होगी वो तो कुछ ना कुछ जोड़ा है वह कमीशन चार्ज करूगी या फीस चार्ज करूगी, तो वह 100 की करे 30 रुपये वो ट्रैजरी बिल इनवैसट कर देंगे एंड वो 30 रुपये जोड़े हो इक्विटी इंस्ट्रूमेंट लै देंगे उन्होंने एंड जोड़े बाकी 40 रुपये होना अदर टाइप जो डेट इंस्ट्रूमेंट आ उन्होंने की कर देंगे इनवैसट कर देंगे। सो जो हैज फंड होंगे देखो वह बेसिकली एक म्यूचुअल फंड ही होंगे है जिन्हों के वेरीअस टाइप सिक्योरिटीज़ आ उन्होंने इनवैसट किया जाता एंड वो जो सिक्योरिटीज़ की हो सकती हैं वो स्टॉक्स भी हो सकते हैं, वो बोंड्स भी हो सकते हैं, वो डेरीवेटिव भी हो सकते हैं और वह कोई भी अदर कन्वर्टिबल जी सिक्योरिटी है वह भी हो सकती है। नैक्सट इंपोर्टेंट टर्म है जी प्रीमियम। प्रीमियम का मीनिंग की हुंदा, देखो अमाउंट पेड बाय बेनीफिशरी टू गवर्नमेंट और एनी कंपनी फॉर अवेलिंग बेनीफिट्स। देखो जो आप कोई भी सपोज करो कोई लाइफ इंश्योरेंस जी कोई पॉलिसी लेनी, जिवें सपोज करो 10 लाख की पॉलिसी ली, ठीक है ना,
ਤਾਂ ਉਹਦੇ ਲਈ ਆਪਾਂ ਨੂੰ ਮਹੀਨੇ ਮਹੀਨੇ ਬਾਅਦ ਜਾਂ 6-6 ਮਹੀਨੇ ਬਾਅਦ ਇੱਕ ਸਪੈਸੀਫਿਕ ਜਿਹੜਾ ਅਮਾਊਂਟ ਹੁੰਦਾ ਉਹ ਪੇ ਕਰਨਾ ਪੈਂਦਾ ਹੁੰਦਾ। ਐਂਡ ਕਿਸੇ ਸਰਵਿਸ ਨੂੰ ਲੈਣ ਵਾਸਤੇ ਆਪਾਂ ਜਿਹੜਾ ਕੋਈ ਅਮਾਊਂਟ ਪੇ ਕਰਦੇ ਆ ਉਸ ਅਮਾਊਂਟ ਨੂੰ ਕੀ ਕਹਿੰਦੇ ਆ? ਪ੍ਰੀਮੀਅਮ। ਨੈਕਸਟ ਹੈਗਾ ਜੀ ਵੈਂਚਰ ਕੈਪੀਟਲ। ਦੇਖੋ ਵੈਂਚਰ ਕੈਪੀਟਲ ਉਹ ਕੈਪੀਟਲ ਹੁੰਦੀ ਆ ਜੋ ਨਵੇਂ ਉੱਦਮੀ ਹੁੰਦੇ ਆ ਉਹਨਾਂ ਨੂੰ ਆਪਦਾ ਨਿਊ ਸੈਟਅਪ ਕਰਨ ਦੇ ਲਈ ਕਿਸੇ ਜਿਹੜੇ ਪੁਰਾਣੇ ਉੱਦਮੀ ਆ ਉਹਨਾਂ ਦੁਆਰਾ ਦਿੱਤੀ ਜਾਂਦੀ ਆ। ਨੈਕਸਟ ਟਾਈਪ ਦੇ ਦੇਖੋ ਇੰਸਟਰੂਮੈਂਟ ਦੀ ਗੱਲ ਕਰਦੇ ਆ ਉਹ ਹੁੰਦਾ ਜੀ ਸਰਟੀਫਿਕੇਟ ਆਫ ਡਿਪੋਜ਼ਿਟ। ਸਰਟੀਫਿਕੇਟ ਆਫ ਡਿਪੋਜ਼ਿਟ ਦੇਖੋ ਇੱਕ ਮਨੀ ਮਾਰਕੀਟ ਇੰਸਟਰੂਮੈਂਟ ਹੁੰਦਾ ਜਿਹਦੇ ਥਰੂ ਕੇ ਜਿਹੜੀ ਮਨੀ ਹੈਗੀ ਆ ਉਹ ਕੀ ਹੁੰਦੀ ਆ ਰੇਸ ਕੀਤੀ ਜਾਂਦੀ ਹੈ। ਦੇਖੋ ਇਹ ਕੀ ਹੁੰਦਾ, ਇਟ ਇਜ਼ ਇਸ਼ੂਡ ਇਨ ਡੀ ਮਟੀਰੀਅਲਾਈਜ਼ਡ ਫਾਰਮ। ਇਟ ਮੀਨਸ ਕੀ ਹੋ ਗਿਆ ਕਿ ਡਿਜੀਟਲ ਫਾਰਮ ਦੇ ਜੋ ਇਸ਼ੂ ਕੀਤਾ ਜਾਂਦਾ, ਔਰ ਐਜ਼ ਅ ਯੂਜ਼ੈਂਸ ਪ੍ਰੋਮਿਸਰੀ ਨੋਟ ਅਗੇਂਸਟ ਫੰਡ ਡਿਪੋਜ਼ਿਟਡ ਐਟ ਅ ਬੈਂਕ ਔਰ ਅਦਰ ਫਾਈਨੈਂਸ਼ੀਅਲ ਇੰਸਟੀਟਿਊਸ਼ਨ ਫੋਰ ਅ ਸਪੈਸੀਫਿਕ ਟਾਈਮ ਪੀਰੀਅਡ। ਇਟ ਮੀਨਸ ਕਿ ਦੇਖੋ ਕੋਈ ਪਰਸਨ ਜਿਹੜਾ ਹੈਗਾ, ਸਪੋਜ਼ ਕਰੋ ਉਹ 10 ਲੱਖ ਰੁਪਏ ਜਿਹੜਾ ਬੈਂਕ ਕੋਲ ਲੈ ਕੇ ਜਾਂਦਾ, ਉਹ ਬੈਂਕ ਨੂੰ ਕਹਿੰਦਾ ਕਿ ਮੈਂ ਸਰਟੀਫਿਕੇਟ ਆਫ ਡਿਪੋਜ਼ਿਟ ਦੇ ਰੂਪ ਵਿੱਚ ਪੈਸਾ ਇਨਵੈਸਟ ਕਰਨਾ, ਤਾਂ ਬੈਂਕ ਉਹ 10 ਲੱਖ ਰੁਪਏ ਲਊਗੀ ਐਂਡ ਉਸ ਪਰਸਨ ਨੂੰ ਜਿਹੜਾ ਉਹ ਸਰਟੀਫਿਕੇਟ ਆਫ ਡਿਪੋਜ਼ਿਟ ਆ ਉਹ ਕੀ ਕਰ ਦੇਊਗੀ, ਉਹਨੂੰ ਇਸ਼ੂ ਕਰ ਦੇਊਗੀ। ਜੇਕਰ ਆਪਾਂ ਇਹਦੀ ਇਸ਼ੂਇੰਗ ਅਥਾਰਟੀ ਦੀ ਗੱਲ ਕਰਦੇ ਦੇਖੋ ਤਾਂ ਉਹ ਸ਼ਡਿਊਲਡ ਕਮਰਸ਼ੀਅਲ ਬੈਂਕਸ ਜਿਹੜੇ ਹੈਗੇ ਆ ਉਹ ਇਸ਼ੂ ਕਰ ਸਕਦੇ ਆ। ਲੇਕਿਨ ਪਹਿਲਾਂ ਕੀ ਹੁੰਦਾ ਸੀਗਾ ਕਿ ਰੀਜਨਲ ਰੂਰਲ ਬੈਂਕਸ ਐਂਡ ਲੋਕਲ ਏਰੀਆ ਜਿਹੜੀਆਂ ਬੈਂਕਸ ਹੁੰਦੀਆਂ ਸੀਗੀਆਂ ਉਹ ਇਹ ਸਰਟੀਫਿਕੇਟ ਆਫ ਡਿਪੋਜ਼ਿਟ ਉਹ ਇਸ਼ੂ ਨਹੀਂ ਕਰ ਸਕਦੀਆਂ ਸੀ। ਲੇਕਿਨ ਹੁਣ ਰੀਜਨਲ ਰੂਰਲ ਬੈਂਕਸ ਐਂਡ ਸਮਾਲ ਫਾਈਨੈਂਸ ਬੈਂਕਸ ਨੂੰ ਅਲਾਓ ਕਰ ਦਿੱਤਾ ਗਿਆ ਕਿ ਉਹ ਵੀ ਸਰਟੀਫਿਕੇਟ ਆਫ ਡਿਪੋਜ਼ਿਟ ਜਿਹੜਾ ਹੈਗਾ ਉਹ ਇਸ਼ੂ ਕਰ ਸਕਦੀਆਂ। ਇਸ ਤੋਂ ਇਲਾਵਾ ਆਲ ਇੰਡੀਆ ਫਾਈਨੈਂਸ਼ੀਅਲ ਇੰਸਟੀਟਿਊਸ਼ਨ ਇਹਨਾਂ ਦੇ ਵਿੱਚ ਦੇਖੋ ਨਬਾਰਡ ਆ ਜਾਂਦੇ ਆ ਜਾਂ ਅਦਰ ਟਾਈਪ ਦੀਆਂ ਜਿਹੜੀਆਂ ਫਾਈਨੈਂਸ਼ੀਅਲ ਇੰਸਟੀਟਿਊਸ਼ਨਸ ਆ ਉਹ ਵੀ ਜਿਹੜੀਆਂ ਹੈਗੀਆਂ ਹੈਗੀਆਂ ਆਰਬੀਆਈ ਦੁਆਰਾ ਪਰਮਿਟ ਕੀਤਾ ਗਿਆ ਕਿ ਉਹ ਸਰਟੀਫਿਕੇਟ ਆਫ ਡਿਪੋਜ਼ਿਟ ਜਿਹੜਾ ਹੈਗਾ ਉਹ ਇਸ਼ੂ ਕਰ ਸਕਦੀਆਂ। ਜੇਕਰ ਆਪਾਂ ਮਿਨੀਮਮ ਅਮਾਊਂਟ ਦੀ ਗੱਲ ਕਰਦੇ ਹਾਂ ਤਾਂ ਪਹਿਲਾਂ ਮਿਨੀਮਮ ਅਮਾਊਂਟ ਹੁੰਦਾ ਸੀਗਾ ਜੀ 1 ਲੱਖ ਰੁਪਿਆ ਐਂਡ ਉਹਦਾ ਮਲਟੀਪਲ। ਮਲਟੀਪਲ ਦਾ ਮੀਨਿੰਗ ਕੀ ਹੈ? 1 ਲੱਖ, 2 ਲੱਖ, 3 ਲੱਖ। ਹੁਣ 2021 ਤੋਂ ਬਾਅਦ ਜਿਹੜਾ ਸਰਟੀਫਿਕੇਟ ਆਫ ਡਿਪੋਜ਼ਿਟ ਆ ਉਹ 5 ਲੱਖ ਜਾਂ ਇਸ ਤੋਂ ਉੱਪਰਲੇ ਇਹਦੇ ਮਲਟੀਪਲ ਜਿਵੇਂ ਕਿ 5 ਲੱਖ, 10 ਲੱਖ ਜਾਂ 15 ਲੱਖ ਇਹਨੇ ਦਾ ਹੀ ਇਸ਼ੂ ਕੀਤਾ ਜਾ ਸਕਦਾ। ਜਦੋਂ ਆਪਾਂ ਇਨਵੈਸਟਰ ਦੀ ਗੱਲ ਕਰਨ ਦੇਖੋ ਇਟ ਕੈਨ ਬੀ ਇਸ਼ੂਡ ਟੂ ਇੰਡੀਵਿਜੂਅਲਸ ਔਰ ਕੰਪਨੀਜ਼ ਔਰ ਕਾਰਪੋਰੇਸ਼ਨਸ, ਠੀਕ ਹੈ ਜੀ। ਜੇ ਦੇਖੋ ਹੁਣ ਆਪਾਂ ਮੈਚੋਰਿਟੀ ਦੀ ਗੱਲ ਕਰਦੇ ਹਾਂ ਤਾਂ ਇਹ ਦੇਖੋ ਡਿਸਕਾਊਂਟ 'ਤੇ ਇਸ਼ੂ ਕੀਤੇ ਜਾਂਦੇ। ਇਟ ਮੀਨਸ ਕਿ ਕੋਈ ਪਰਸਨ ਦੇਖੋ ਜੇਕਰ 10 ਲੱਖ ਦਾ ਸਰਟੀਫਿਕੇਟ ਆਫ ਡਿਪੋਜ਼ਿਟ ਲੈ ਰਿਹਾ ਤਾਂ ਉਹਨੂੰ ਕਿੰਨੇ ਲੱਖ ਜਮ੍ਹਾਂ ਕਰਾਉਣੇ ਪੈਣਗੇ? ਸਿਰਫ 9 ਲੱਖ, ਪਰ ਉਹਨੂੰ ਕੋਈ ਇੰਟਰਸਟ ਪੇ ਨਹੀਂ ਕੀਤਾ ਜਾਊਗਾ ਕਿਉਂਕਿ ਦੇਖੋ ਪਹਿਲਾਂ ਹੀ ਉਹ 9 ਲੱਖ ਰੁਪਏ ਜਮ੍ਹਾਂ ਕਰਵਾ ਰਿਹਾ, ਲੇਕਿਨ ਜਦੋਂ ਰਿਡੀਮ ਕਰੂਗਾ ਉਹ ਤਾਂ ਉਹਨੂੰ ਕਿੰਨੇ ਮਿਲਣਗੇ? 10 ਲੱਖ। ਜਦੋਂ ਆਪਾਂ ਮੈਚੋਰਿਟੀ ਦੀ ਗੱਲ ਕਰਦੇ ਹਾਂ ਅੱਗੇ ਤਾਂ ਜੋ ਬੈਂਕਾਂ ਦੁਆਰਾ ਸਰਟੀਫਿਕੇਟ ਆਫ ਡਿਪੋਜ਼ਿਟ ਇਸ਼ੂ ਕੀਤੇ ਜਾਂਦੇ ਆ ਉਹ ਮਿਨੀਮਮ 7 ਦਿਨ ਦੇ ਲਈ ਹੁੰਦੇ ਆ, ਮੈਕਸੀਮਮ 1 ਸਾਲ ਦੇ ਲਈ ਹੁੰਦੇ ਆ। ਲੇਕਿਨ ਜੋ ਫਾਈਨੈਂਸ਼ੀਅਲ ਇੰਸਟੀਟਿਊਸ਼ਨਸ ਨੇ ਉਹਨਾਂ ਦੇ ਲਈ ਟੈਨਰ ਹੁੰਦਾ ਮਿਨੀਮਮ 1 ਸਾਲ ਐਂਡ ਮੈਕਸੀਮਮ ਕਿੰਨਾ ਹੁੰਦਾ? 3 ਈਅਰ। ਸੋ ਆ ਚੀਜ਼ਾਂ ਵੀ ਤੁਸੀਂ ਵੀਡੀਓ ਪੌਜ਼ ਕਰਕੇ ਰੀਡ ਕਰ ਲੈਣੀ ਆ। ਨੈਕਸਟ ਹੈਗਾ ਜੀ ਕਮਰਸ਼ੀਅਲ ਬਿੱਲ। ਕਮਰਸ਼ੀਅਲ ਬਿੱਲ ਦੇਖੋ ਕੀ ਹੁੰਦਾ, ਇਹ ਵੀ ਇੱਕ ਬਿੱਲ ਆਫ ਐਕਸਚੇਂਜ ਹੁੰਦਾ ਦੇਖੋ, ਵਿਚ ਇਜ਼ ਯੂਜ਼ ਟੂ ਫਾਈਨੈਂਸ ਵਰਕਿੰਗ ਕੈਪੀਟਲ ਰਿਕੁਆਇਰਮੈਂਟ ਆਫ ਬਿਜ਼ਨਸ ਫਰਮਸ। ਸ਼ੋਰਟ ਟਰਮ ਦੇ ਲਈ ਹੁੰਦਾ ਐਂਡ ਇਹਦਾ ਮੈਚੋਰਿਟੀ ਪੀਰੀਅਡ ਕੀ ਹੁੰਦਾ? 90 ਡੇਜ਼। ਦੇਖੋ ਇਹਦੇ ਵਿੱਚ ਕੀ ਹੁੰਦਾ ਗਾ, ਜਦੋਂ ਗੁੱਡਸ ਸੇਲ ਕਰ ਦਿੱਤੀ ਜਾਂਦੀ ਸੈਲਰ ਦੇ ਦੁਆਰਾ, ਠੀਕ ਹੈ ਜੀ, ਜਿਹੜਾ ਸੈਲਰ ਹੁੰਦਾ ਉਹ ਬਿੱਲ ਆਫ ਐਕਸਚੇਂਜ ਜਿਹੜਾ ਹੈਗਾ ਉਹ ਡਰਾ ਕਰਦਾ ਐਂਡ ਬਿੱਲ ਆਫ ਐਕਸਚੇਂਜ ਕੀ ਹੁੰਦਾ ਇਹ ਆਪਾਂ ਪਹਿਲਾਂ ਹੀ ਜਾਣ ਚੁੱਕੇ ਹਾਂ। ਤਾਂ ਜਦੋਂ ਬਾਇਰ ਐਕਸੈਪਟ ਕਰ ਲੈਂਦਾ ਦੇਖੋ ਉਹਨੂੰ, ਠੀਕ ਹੈ ਜੀ, ਤਾਂ ਉਹ ਕੀ ਬਣ ਜਾਂਦਾ ਹੁੰਦਾ? ਇੱਕ ਟ੍ਰੇਡ ਬਿੱਲ। ਸੋ ਜੇਕਰ ਕਿਸੇ ਪਰਸਨ ਨੂੰ ਪੈਸਾ ਦੀ ਜ਼ਰੂਰਤ ਹੈਗੀ ਹੈ, ਠੀਕ ਹੈ, ਤਾਂ ਉਹ ਕੀ ਕਰੂਗਾ, ਉਹ ਟ੍ਰੇਡ ਬਿੱਲ ਨੂੰ ਬੈਂਕ ਕੋਲ ਲੈ ਕੇ ਜਾਊਗਾ। ਜਿਵੇਂ ਸਪੋਜ਼ ਕਰੋ ਜੇਕਰ ਉਹ 10 ਲੱਖ ਦਾ ਟ੍ਰੇਡ ਬਿੱਲ ਸੀ, ਠੀਕ ਹੈ ਜੀ, ਤਾਂ ਬੈਂਕ ਕੋਲ ਲੈ ਕੇ ਜਾਊਗਾ ਤਾਂ ਬੈਂਕ ਨੂੰ ਡਿਸਕਾਊਂਟ ਦੇਣਾ ਪੈਣਾ, ਠੀਕ ਹੈ ਜੀ। ਤਾਂ ਆ ਟ੍ਰੇਡ ਬਿੱਲ ਕੈਨ ਬੀ ਡਿਸਕਾਊਂਟਡ ਵਿਦ ਦਾ ਬੈਂਕ। ਇਟ ਮੀਨਸ ਕੀ ਹੋਊਗਾ, ਜੇਕਰ ਉਹਨੂੰ 10 ਲੱਖ ਦਾ ਐਕਸਚੇਂਜ ਸੀਗਾ ਤਾਂ ਬੈਂਕ 9.5 ਲੱਖ ਰੁਪਇਆ ਕੀ ਕਰੂਗੀ, ਉਸ ਪਰਸਨ ਨੂੰ ਦੇ ਦੂਗੀ। ਐਂਡ ਜਿਹੜੇ ਪਰਸਨ ਦੇ ਨਾਮ ਤੇ ਬਿੱਲ ਆਫ ਐਕਸਚੇਂਜ ਇਸ਼ੂ ਕੀਤਾ ਗਿਆ ਸੀ ਉਹ ਪਰਸਨ ਜਿਹੜਾ ਹੈਗਾ ਉਹ ਫਿਊਚਰ ਦੇ ਵਿੱਚ ਬੈਂਕ ਨੂੰ ਪੈਸਾ ਪੇ ਕਰੂਗਾ। ਸੋ ਇਸ ਵੇ ਦੇ ਥਰੂ ਵੀ ਜਿਹੜੀਆਂ ਕੰਪਨੀਜ਼ ਹੈਗੀਆਂ ਉਹ ਪੈਸਾ ਰੇਜ਼ ਕਰਦੀਆਂ। ਨੈਕਸਟ ਹੈਗਾ ਜੀ ਕਮਰਸ਼ੀਅਲ ਪੇਪਰ। ਦੇਖੋ ਕਮਰਸ਼ੀਅਲ ਪੇਪਰ ਇੱਕ ਅਨਸਿਕਿਉਰਡ ਪ੍ਰੋਮਿਸਰੀ ਨੋਟ ਹੁੰਦਾ ਜਿਹੜੇ ਕਿ ਬਹੁਤ ਵੱਡੀਆਂ ਵੱਡੀਆਂ ਕੰਪਨੀਜ਼ ਹੁੰਦੀਆਂ ਉਹਨਾਂ ਨੇ ਦੁਆਰਾ ਜਿਹੜਾ ਹੈਗਾ ਉਹ ਇਸ਼ੂ ਕੀਤਾ ਜਾਂਦਾ। ਜਿਵੇਂ ਸਪੋਜ਼ ਕਰੋ ਰਿਲਾਇੰਸ ਹੋਗੀ ਜਾਂ ਟਾਟਾ ਹੋਗੀ ਜਾਂ ਮਹਿੰਦਰਾ ਹੋਗੀ, ਠੀਕ ਹੈ ਨਾ ਜੀ, ਜਿਹੜੀਆਂ ਵੱਡੀਆਂ ਵੱਡੀਆਂ ਕੰਪਨੀਆਂ ਨੇ ਉਹਨਾਂ ਦੇ ਦੁਆਰਾ ਇਹਨਾਂ ਪੇਪਰਾਂ ਦੇ ਥਰੂ ਪੈਸਾ ਰੇਜ਼ ਕੀਤਾ ਜਾਂਦਾ ਬਿਕੋਜ਼
ਇਹਨਾਂ ਦੇ ਪਿੱਛੇ ਅੰਡਰਲਾਈਂਗ ਐਸੈਟ ਕੋਈ ਵੀ ਨਹੀਂ ਹੁੰਦੀ, ਸਿਰਫ ਕੰਪਨੀ ਦੀ ਰੈਪੂਟੇਸ਼ਨ ਦੇ ਬੇਸ ਤੇ ਜਿਹੜਾ ਹੁੰਦਾ ਇਹ ਪੈਸਾ ਦਿੱਤਾ ਜਾਂਦਾ। ਇਹ ਸ਼ਾਰਟ ਟਰਮ ਦੇ ਲਈ ਹੁੰਦਾ। ਦੇਖੋ ਜਦੋਂ ਆਪਾਂ ਮੈਚਿਓਰਿਟੀ ਪੀਰੀਅਡ ਦੀ ਗੱਲ ਕਰਦੇ ਆ ਤਾਂ ਇਹਦਾ ਮੈਚਿਓਰਿਟੀ ਪੀਰੀਅਡ 15 ਦਿਨਾਂ ਤੋਂ ਲੈ ਕੇ 1 ਸਾਲ ਤੱਕ ਦਾ ਹੁੰਦਾ, ਤੇ ਜਦੋਂ ਮਿਨੀਮਮ ਅਮਾਉਂਟ ਦੀ ਗੱਲ ਕਰਦੇ ਆ ਤਾਂ ਇਹ ਘੱਟੋ ਘੱਟ ਕਿੰਨਾ ਹੋਣਾ ਚਾਹੀਦਾ? 5 ਲੱਖ। ਠੀਕ ਹੈ, ਇਹ ਨੈਗੋਸ਼ੀਏਬਲ ਹੁੰਦਾ ਐਂਡ ਟ੍ਰਾਂਸਫਰੇਬਲ ਵੀ ਹੁੰਦਾ। ਡਿਸਕਾਊਂਟ ਤੇ ਦੇਖੋ ਇਹਨਾਂ ਨੂੰ ਸੋਲਡ ਕੀਤਾ ਜਾਂਦਾ ਐਂਡ ਰਿਡੀਮ ਕੀਤਾ ਜਾਂਦਾ ਇਹਨਾਂ ਨੂੰ ਐਟ ਪਾਰ। ਅੱਗੇ ਦੇਖੋ ਜੀ ਕੁਝ ਕੁ ਟਰਮੀਨੋਲੋਜੀਜ਼ ਹੋਰ ਆ ਗਈਆਂ ਜਿਹੜੀਆਂ ਪੇਪਰ ਦੇ ਪੁਆਇੰਟ ਆਫ ਵਿਊ ਤੋਂ ਬਹੁਤ ਜ਼ਰੂਰੀ ਹੈ। ਉਹਨਾਂ ਦੇ ਫਸਟ ਹੈਗੀ ਹੈ ਪ੍ਰਾਇਮਰੀ ਮਾਰਕੀਟ। ਪ੍ਰਾਇਮਰੀ ਮਾਰਕੀਟ ਉਹ ਮਾਰਕੀਟ ਹੁੰਦੇ ਜਿੱਥੇ ਕੋਈ ਵੀ ਕੰਪਨੀ ਫੋਰ ਦੀ ਵੈਰੀ ਫਸਟ ਟਾਈਮ ਜਿਹੜੇ ਆਪਦੇ ਨਿਊ ਸਟਾਕ ਹੈਗੀ ਆ ਉਹ ਇਸ਼ੂ ਕਰਦੇ। ਜਿਵੇਂ ਸਪੋਜ਼ ਕਰੋ ਕੰਪਨੀ ਨੇ ਪਹਿਲੀ ਵਾਰ ਮਾਰਕੀਟ ਦੇ ਵਿੱਚ ਪੈਸਾ ਧਾਰ ਲੈਣਾ ਤਾਂ ਸਾਰਿਆਂ ਨਾਲੋਂ ਪਹਿਲਾਂ ਉਹ ਪ੍ਰਾਇਮਰੀ ਮਾਰਕੀਟ ਦੇ ਵਿੱਚ ਜਾਊਗੀ। ਇਹਨੂੰ ਆਪਾਂ ਨਿਊ ਇਸ਼ੂ ਮਾਰਕੀਟ ਵੀ ਕਹਿ ਦਿੰਦੇ ਹਾਂ। ਜਦੋਂ ਕੋਈ ਵੀ ਕੰਪਨੀ ਪ੍ਰਾਇਮਰੀ ਮਾਰਕੀਟ ਦੇ ਵਿੱਚੋਂ ਪੈਸਾ ਇਸ਼ੂ ਕਰਦੀ ਆ ਤਾਂ ਉਹਨੂੰ ਆਪਾਂ IPO ਦੇ ਨਾਂ ਨਾਲ ਵੀ ਜਾਣਦੇ ਹਾਂ, ਇਨੀਸ਼ੀਅਲ ਪਬਲਿਕ ਆਫਰ। ਠੀਕ ਹੈ, ਇਨੀਸ਼ੀਅਲ ਆਫ ਪਬਲਿਕ ਆਫਰ ਵੀ ਕਹਿ ਦਿੰਦੇ ਇਹਨੂੰ ਆਪਾਂ। ਸੈਕੰਡਰੀ ਮਾਰਕੀਟ, ਦੇਖੋ ਜਦੋਂ ਕੰਪਨੀ ਫੋਰ ਦੀ ਵੈਰੀ ਫਸਟ ਟਾਈਮ ਆਪਦੇ ਸਟਾਕ ਸੇਲ ਕਰ ਦਿੰਦੀ ਹੈ IPO ਥਰੂ, ਤਾਂ ਉਸ ਤੋਂ ਬਾਅਦ ਕੰਪਨੀ ਜਿਹੜੀ ਹੁੰਦੀ ਆ ਉਹ ਸਟਾਕ ਮਾਰਕੀਟ ਦੇ ਵਿੱਚ ਲਿਸਟ ਹੋ ਜਾਂਦੀ ਹੈ। ਠੀਕ ਹੈ ਜੀ, ਐਂਡ ਜਿਹੜੀ ਮਾਰਕੀਟ ਸਟਾਕ ਮਾਰਕੀਟ ਨਾਲ ਡੀਲ ਕਰਦੀ ਹੈ ਦੈਟ ਮਾਰਕੀਟ ਇਜ਼ ਕਾਲਡ ਸੈਕੰਡਰੀ ਮਾਰਕੀਟ ਔਰ ਸ਼ੇਅਰ ਮਾਰਕੀਟ ਵੀ ਕਹਿ ਦਿੰਦੇ ਆਪਾਂ। ਜਦੋਂ ਆਪਾਂ ਦੇਖੋ ਸੈਕੰਡਰੀ ਮਾਰਕੀਟ ਦੀ ਗੱਲ ਕਰਦੇ ਹਾਂ ਤਾਂ ਆਪਾਂ ਨੂੰ ਪਤਾ ਇਹਨੂੰ ਆਪਾਂ ਸ਼ੇਅਰ ਮਾਰਕੀਟ ਵੀ ਕਹਿ ਦਿੰਦੇ ਹਾਂ। ਤੇ ਸ਼ੇਅਰ ਮਾਰਕੀਟ ਦੇ ਨਾਲ ਆਪਣੇ ਇੰਡੀਆ ਦੇ ਵਿੱਚ ਦੋ ਏਜੰਸੀਸ ਨੇ ਉਹ ਡੀਲ ਕਰਦੀਆਂ, ਦੈਟ ਇਜ਼ ਨੈਸ਼ਨਲ ਸਟਾਕ ਐਕਸਚੇਂਜ ਜਿਹਨੂੰ ਆਪਾਂ NSE ਵੀ ਕਹਿ ਦਿੰਦੇ ਹਾਂ ਔਰ ਬੋਂਬੇ ਸਟਾਕ ਐਕਸਚੇਂਜ ਜਿਹਨੂੰ ਕਿ ਆਪਾਂ BSE ਵੀ ਕਹਿ ਦਿੰਦੇ। ਜਦੋਂ ਆਪਾਂ ਬੋਂਬੇ ਸਟਾਕ ਐਕਸਚੇਂਜ ਦੀ ਗੱਲ ਕਰਦੇ ਹਾਂ ਤਾਂ ਇਹਦੇ ਉੱਪਰ ਟੌਪ 30 ਕੰਪਨੀਜ਼ ਦੇ ਜਿਹੜੇ ਸਟਾਕ ਉਹ ਲਿਸਟ ਕੀਤੇ ਜਾਂਦੇ ਆ। ਜਦੋਂ ਆਪਾਂ NSE ਦੀ ਗੱਲ ਕਰਦੇ ਹਾਂ ਤਾਂ ਇਹਦੇ 'ਚ ਟੌਪ 50 ਜਿਹੜੀਆਂ ਲਾਰਜ ਸਟਾਕ ਹੁੰਦੇ ਆ ਉਹ ਇਹ ਲਿਸਟ ਕੀਤੇ ਜਾਂਦੇ ਆ। ਤੁਸੀਂ ਖਬਰਾਂ ਦੇ ਵਿੱਚ ਨਿਫਟੀ ਵਰਡ ਬਾਰੇ ਸੁਣਿਆ ਹੋਣਾ, ਜਿਹੜੀ ਨਿਫਟੀ ਆ ਉਹ ਕਿਹਦੇ ਨਾਲ ਡੀਲ ਕਰਦੀ ਹੈ? ਨੈਸ਼ਨਲ ਸਟਾਕ ਐਕਸਚੇਂਜ ਨਾਲ ਡੀਲ ਕਰਦੀ ਹੈ ਐਂਡ ਇਹਦਾ ਹੈੱਡਕੁਆਟਰ ਕਿੱਥੇ ਹੈ ਜੀ? ਬੰਬੇ ਦੇ ਵਿੱਚ। ਡੈਟ ਮਾਰਕੀਟ ਐਂਡ ਇਕੁਇਟੀ ਮਾਰਕੀਟ ਬਾਰੇ ਪਹਿਲਾਂ ਹੀ ਮੈਂ ਤੁਹਾਨੂੰ ਦੱਸ ਹੀ ਚੁੱਕਿਆ। IPO ਇਨੀਸ਼ੀਅਲ ਪਬਲਿਕ ਆਫਰ ਇਹਦੇ ਬਾਰੇ ਮੈਂ ਤੁਹਾਨੂੰ ਦੱਸ ਚੁੱਕਿਆ। ਫੋਲੋ ਔਨ ਪਬਲਿਕ ਆਫਰ, ਦੇਖੋ ਜਦੋਂ ਕੰਪਨੀ IPO ਦੇ ਥਰੂ ਜਿਹੜੇ ਹੈਗੇ ਆ ਮਨੀ ਰੇਸ ਕਰ ਦਿੰਦੀ ਹੈ ਤਾਂ ਉਹਨੂੰ ਹੋਰ ਮਨੀ ਦੀ ਜੇਕਰ ਜ਼ਰੂਰਤ ਆ ਤਾਂ ਉਹ ਕੀ ਕਰਦੀ ਹੈ? ਫਿਰ FPO ਇਸ਼ੂ ਕਰਦੀ ਹੈ। ਕੰਪਨੀ ਲਿਸਟਡ ਔਨ ਐਨ ਐਕਸਚੇਂਜ ਇਸ਼ੂ ਨਿਊ ਸ਼ੇਅਰ ਟੂ ਨਿਊ ਔਰ ਐਗਜ਼ਿਸਟਿੰਗ ਸ਼ੇਅਰ ਹੋਲਡਰ। ਨੈਕਸਟ ਹੈਗਾ ਜੀ ਪੀ ਨੋਟਸ। ਪੀ ਨੋਟਸ ਨੂੰ ਆਪਾਂ ਪਾਰਟੀਸਪੇਟਰੀ ਨੋਟਸ ਵੀ ਕਹਿ ਦਿੰਦੇ ਹਾਂ। ਇਹਨਾਂ ਨੂੰ ਸਮਝਣ ਤੋਂ ਪਹਿਲਾਂ FPO ਨੂੰ ਸਮਝਣਾ ਬਹੁਤ ਜ਼ਰੂਰੀ ਹੈ, ਫੋਰਨ ਪੋਰਟਫੋਲੀਓ ਇਨਵੈਸਟਮੈਂਟ। ਫੋਰਨ ਪੋਰਟਫੋਲੀਓ ਇਨਵੈਸਟਮੈਂਟ ਦੇ ਵਿੱਚ ਕੀ ਹੁੰਦਾ? ਦੇਖੋ ਇਟ ਇਜ਼ ਅ ਇਨਵੈਸਟਮੈਂਟ ਬਾਏ ਫੋਰਨ ਐਂਟੀਟੀਜ਼ ਇਨ ਇੰਡੀਅਨ ਸ਼ੇਅਰ ਮਾਰਕੀਟ। ਦੇਖੋ ਆਪਾਂ ਨੂੰ ਪਤਾ ਇੰਡੀਅਨ ਸ਼ੇਅਰ ਮਾਰਕੀਟ ਦੇ ਵਿੱਚ ਇੰਡੀਅਨ ਕੰਪਨੀਜ਼ ਵੱਲੋਂ ਆਪਦੇ ਸਟਾਕ ਇਸ਼ੂ ਕੀਤੇ ਜਾਂਦੇ ਆ। ਜੇਕਰ ਕੋਈ ਫੋਰਨ ਪਰਸਨ ਜਾਂ ਕੋਈ ਫੋਰਨ ਐਂਟੀਟੀ ਜਾਂ ਕੋਈ ਫੋਰਨ ਕੰਪਨੀ ਚਾਹੁੰਦੀ ਹੈ ਕਿ ਮੈਂ ਇੰਡੀਅਨ ਕੰਪਨੀ ਦੇ ਵਿੱਚ ਸ਼ੇਅਰ ਖਰੀਦਣਾ, ਤਾਂ ਉਹਨੂੰ ਆਪਾਂ ਕੀ ਕਹਿ ਦਿੰਦੇ ਆ? ਫੋਰਨ ਪੋਰਟਫੋਲੀਓ ਇਨਵੈਸਟਮੈਂਟ, ਜਿਹਨੂੰ ਕਿ ਆਪਾਂ FPI ਵੀ ਕਹਿ ਦਿੰਦੇ ਆ ਔਰ ਫੋਰਨ ਇੰਸਟੀਟਿਊਸ਼ਨਲ ਇਨਵੈਸਟਮੈਂਟ ਵੀ ਕਹਿ ਦਿੰਦੇ ਆ। ਠੀਕ ਹੈ, ਨਾਓ ਅੱਗੇ ਹੈ ਇੱਕ ਗੱਲ ਤੁਸੀਂ ਹੋਰ ਧਿਆਨ ਦੇਣਾ, FDI ਫੋਰਨ ਡਾਇਰੈਕਟ ਇਨਵੈਸਟਮੈਂਟ। ਦੇਖੋ ਇਹਦੇ ਵਿੱਚ ਕੀ ਹੁੰਦਾ ਗਾ FDI ਦੇ ਵਿੱਚ ਕੀ ਹੁੰਦਾ? ਕੋਈ ਵੀ ਕੰਪਨੀ ਜਿਹੜੀ ਹੈਗੀ ਆ ਉਹ ਪਰਮਾਨੈਂਟ ਤੌਰ ਤੇ ਇੰਡੀਅਨ ਮਾਰਕੀਟ ਦੇ ਵਿੱਚ ਆਉਣਾ ਚਾਹੁੰਦੀ ਆ, ਉਹ ਆਪਦੇ ਕਾਰਖਾਨੇ ਸਟੈਬਲਿਸ਼ ਕਰਨਾ ਚਾਹੁੰਦੀ ਆ, ਠੀਕ ਹੈ, ਆਪਦੀਆਂ ਫੈਕਟਰੀ ਸਟੈਬਲਿਸ਼ ਕਰਨਾ ਚਾਹੁੰਦੀ ਆ, ਤਾਂ ਉਸ ਚੀਜ਼ ਨੂੰ ਆਪਾਂ ਕੀ ਕਹਿ ਦਿੰਦੇ ਹਾਂ? FDI ਕਹਿ ਦਿੰਦੇ ਹਾਂ। FDI ਦੇਖੋ ਇੱਕ ਲੌਂਗ ਟਰਮ ਚੀਜ਼ ਹੁੰਦੀ ਹੈ, ਲੇਕਿਨ ਜੋ FPI ਹੁੰਦਾ ਉਹ ਇੱਕ ਸ਼ਾਰਟ ਟਰਮ ਹੁੰਦੀ ਹੈ। ਇਟ ਮੀਨਸ ਕਿ ਜੇਕਰ ਕਿਸੇ ਕੰਪਨੀ ਵੱਲੋਂ ਅੱਜ ਸਪੋਜ਼ ਕਰੋ ਸ਼ੇਅਰ ਖਰੀਦੇ ਗਏ ਤਾਂ ਉਹ ਕੱਲ੍ਹ ਨੂੰ ਸ਼ੇਅਰ ਕੀ ਕਰ ਸਕਦੀ ਹੈ? ਵੇਚ ਵੀ ਸਕਦੀ ਹੈ। ਜੇਕਰ ਆਪਾਂ FDI ਨੂੰ ਸਮਝਣਾ, ਦੇਖੋ ਆਪਣੇ ਇੰਡੀਆ ਦੇ ਆਪਾਂ KFC ਦੇਖਦੇ ਹਾਂ ਜਾਂ ਮੈਕਡੋਨਲਡ ਦੇਖਦੇ ਹਾਂ ਤਾਂ ਉਹ ਜਿਹੜੀਆਂ ਫੋਰਨ ਕੰਪਨੀਜ਼ ਆ ਉਹ ਇੰਡੀਆ ਦੀ ਵਿੱਚ ਇਨਵੈਸਟਮੈਂਟ ਕੀਤਾ ਹੋਇਆ। ਹੁਣ ਜੇਕਰ ਪੀ ਨੋਟਸ ਦੀ ਗੱਲ ਕਰਦੇ ਹਾਂ, ਪੀ ਨੋਟਸ ਨੂੰ ਆਪਾਂ ਜਾਣੀ ਲੈ ਕੇ ਪਾਰਟੀਸਪੇਟਰੀ ਨੋਟਸ ਵੀ ਕਹਿ ਦਿੰਦੇ ਆ। ਇਹ ਇਸ਼ੂ ਕੀਤੇ ਜਾਂਦੇ ਆ ਫੋਰਨ ਪੋਰਟਫੋਲੀਓ ਇਨਵੈਸਟਰ ਦੇ ਦੁਆਰਾ ਟੂ ਦੋਜ਼ ਓਵਰਸੀਜ਼ ਇਨਵੈਸਟਰ। ਦੇਖੋ FPI ਵੱਲੋਂ ਓਵਰਸੀਜ਼ ਇਨਵੈਸਟਰ ਨੂੰ ਇਸ਼ੂ ਕੀਤੇ ਜਾਂਦੇ ਆ ਜਿਹੜੇ ਕਿ ਇੰਡੀਅਨ ਸਟਾਕ ਐਕਸਚੇਂਜ ਦਾ ਪਾਰਟ ਤਾਂ ਬਣਨਾ ਚਾਹੁੰਦੇ ਆ, ਲੇਕਿਨ ਉਹ ਇੰਡੀਆ ਦੇ ਵਿੱਚ ਆਪਦੇ ਆਪ ਨੂੰ ਰਜਿਸਟਰਡ ਨਹੀਂ ਕਰਵਾਉਣਾ ਚਾਹੁੰਦੇ। ਨੈਕਸਟ ਹੈਗਾ ਜੀ ਵੈਂਚਰ ਕੈਪੀਟਲ। ਵੈਂਚਰ ਕੈਪੀਟਲ ਦੇਖੋ ਪਹਿਲਾਂ ਹੀ ਆਪਾਂ ਰੀਡ ਕਰ ਹੀ ਲਿਆ, ਇਹ ਉਹ ਕੈਪੀਟਲ ਹੁੰਦੀ ਆ ਜੋ ਕਿ ਨਵੇਂ ਉੱਦਮੀ ਆ ਉਹਨਾਂ ਨੂੰ ਪ੍ਰੋਵਾਈਡ ਕਰਵਾਈ ਜਾਂਦੀ, ਸੋ ਦੈਟ ਕਿ ਆਪਦੀਆਂ ਜਿਹੜੇ ਬਿਜ਼ਨਸ ਐਕਟੀਵਿਟੀਜ਼ ਆ ਉਹ ਸ਼ੁਰੂ ਕਰ ਸਕਣ। ਏਂਜਲ ਇਨਵੈਸਟਰ, ਦੇਖੋ ਏਂਜਲ ਇਨਵੈਸਟਰ ਉਹ
ਉਹ ਇਨਵੈਸਟਰ ਹੁੰਦੇ ਆ ਜਿਨ੍ਹਾਂ ਦੀ ਬਹੁਤ ਹਾਈ ਨੈਟਵਰਥ ਹੁੰਦੀ ਆ, ਹਾਈ ਨੈਟਵਰਥ ਦੀਆਂ ਕੰਪਨੀਜ਼ ਹੁੰਦੀਆਂ, ਹਾਈ ਨੈਟਵਰਥ ਦੇ ਇੰਡੀਵਿਜੂਅਲ ਹੁੰਦੇ ਆ, ਜਿਹੜੇ ਕਿ ਛੋਟੇ ਛੋਟੇ ਸਟਾਰਟਅਪ ਹੁੰਦੇ ਆ, ਉਹਨਾਂ ਨੂੰ ਕੀ ਕਰਦੇ ਆ, ਮਨੀ ਪ੍ਰੋਵਾਈਡ ਕਰਵਾਉਂਦੇ ਆ। ਜਦੋਂ ਆਪਾਂ ਨੇ ਡਿਫਰੈਂਸ ਦੇਖਦੇ ਆ, ਦੇਖੋ ਜਿਹੜੇ ਏਂਜਲ ਇਨਵੈਸਟਰ ਹੁੰਦੇ ਆ ਉਹ ਇੰਡੀਵਿਜੂਅਲੀ ਵਰਕ ਕਰਦੇ ਆ, ਠੀਕ ਹੈ ਜੀ, ਲੇਕਿਨ ਜਿਹੜੇ ਵੈਂਚਰ ਕੈਪੀਟਲਿਸਟ ਹੁੰਦੇ ਆ ਉਹ ਇੱਕ ਪ੍ਰੋਫੈਸ਼ਨਲ ਗਰੁੱਪ ਦਾ ਪਾਰਟ ਹੁੰਦੇ ਆ। ਜਦੋਂ ਆਪਾਂ ਏਂਜਲ ਇਨਵੈਸਟਰ ਦੀ ਗੱਲ ਕਰਦੇ ਆ ਤਾਂ ਉਹ ਮੋਸਟਲੀ ਫਾਈਨੈਂਸ਼ੀਅਲ ਸਪੋਰਟ ਹੀ ਪ੍ਰੋਵਾਈਡ ਕਰਦੇ ਆ, ਜਿਵੇਂ ਸੋਚ ਕਰੋ ਇਕੱਲਾ ਪੈਸਾ ਪ੍ਰੋਵਾਈਡ ਕਰਦੇ, ਲੇਕਿਨ ਜੋ ਵੈਂਚਰ ਕੈਪੀਟਲਿਸਟ ਹੁੰਦੇ ਆ ਉਹ ਬੈਟਰ ਐਡਵਾਈਸ ਵੀ ਦਿੰਦੇ ਆ, ਪ੍ਰੋਫੈਸ਼ਨਲਿਜ਼ਮ ਵੀ ਉਹ ਜਿਹੜੀਆਂ ਛੋਟੀਆਂ ਕੰਪਨੀਆਂ ਉਹਨਾਂ ਨੂੰ ਸਿਖਾਉਂਦੇ ਆ। ਜਿਹੜੇ ਏਂਜਲ ਇਨਵੈਸਟਰ ਦੇਖੋ ਓਨਲੀ ਇਨਵੈਸਟ ਇਨ ਅਰਲੀ ਸਟੇਜ ਕੰਪਨੀਜ਼, ਲੇਕਿਨ ਜਿਹੜੇ ਵੈਂਚਰ ਕੈਪੀਟਲਿਸਟ ਹੁੰਦੇ ਆ ਉਹ ਜਿੰਨਾ ਕੰਪਨੀਜ਼ ਦਾ ਕੋਈ ਰਿਕਾਰਡ ਵਧੀਆ ਰਿਕਾਰਡ ਰਿਹਾ ਲੇਕਿਨ ਹੁਣ ਚੰਗੀ ਤਰ੍ਹਾਂ ਵਰਕ ਨਹੀਂ ਕਰ ਰਹੀਆਂ, ਉਹਨਾਂ ਨੂੰ ਸਿਰ ਦੇਣ ਵਾਸਤੇ ਵੀ ਉਹ ਪੈਸਾ ਦਿੰਦੇ ਆ। ਨੈਕਸਟ ਗੱਲ ਕਰਦੇ ਜੀ ਆਪਾਂ ਅਮੈਰੀਕਨ ਡਿਪੋਜ਼ਿਟਰੀ ਰਿਸੀਪਟ ਦੀ। ਦੇਖੋ ਇਹ ਇੱਕ ਇਨਸਟਰੂਮੈਂਟ ਹੁੰਦਾ ਫੋਰ ਯੂਐਸ ਇਨਵੈਸਟਰਸ ਟੂ ਇਨਵੈਸਟ ਇਨ ਫੋਰਨ ਕੰਪਨੀਜ਼। ਜਿਵੇਂ ਸਪੋਜ਼ ਕਰੋ ਕੋਈ ਯੂਐਸ ਦਾ ਪਰਸਨ ਆ, ਉਹ ਕਿਸੇ ਹੋਰ ਵਰਲਡ ਦੀ ਕਿਸੇ ਹੋਰ ਕੰਪਨੀ 'ਚ ਇਨਵੈਸਟ ਕਰਨਾ ਚਾਹੁੰਦਾ ਤਾਂ ਉਹ ਏਡੀਆਰ ਥਰੂ ਇਨਵੈਸਟ ਕਰ ਸਕਦਾ। ਇਹਨੂੰ ਡਿਨੋਮੀਨੇਟ ਕੀਤਾ ਜਾਂਦਾ ਦੇਖੋ ਯੂਐਸ ਡਾਲਰ ਦੇ ਵਿੱਚ। ਇਟ ਸ਼ੋ ਕੇਸਿਸ ਸਟਾਕਸ ਆਫ ਫੋਰਨ ਕੰਪਨੀਜ਼ ਟ੍ਰੇਡਡ ਇਨ ਯੂਐਸ ਸਟਾਕ ਮਾਰਕੀਟ। ਇਟ ਮੀਨਸ ਕੀ ਆ, ਦੇਖੋ ਜਿਵੇਂ ਟਾਟਾ ਕੰਪਨੀ ਹੈ, ਠੀਕ ਹੈ, ਟਾਟਾ ਕੰਪਨੀ ਲਿਸਟ ਕੀਤੀ ਗਈ ਆ ਯੂਐਸ ਦੀ ਸਟਾਕ ਮਾਰਕੀਟ ਦੇ ਵਿੱਚ, ਐਂਡ ਕੋਈ ਯੂਐਸ ਦਾ ਪਰਸਨ ਜਿਹੜਾ ਹੈਗਾ ਉਹ ਇਹਦੇ ਸਟਾਕ ਖਰੀਦਣਾ ਚਾਹੁੰਦਾ, ਤਾਂ ਜਿਹੜੀ ਯੂਐਸ ਡਿਪੋਜ਼ਿਟਰੀ ਬੈਂਕ ਹੋਊਗੀ ਉਹ ਏਡੀਆਰ ਇਸ਼ੂ ਕਰੂਗੀ, ਉਹ ਏਡੀਆਰ ਯੂਐਸ ਦਾ ਇਹ ਪਰਸਨ ਕੀ ਕਰੂਗਾ, ਪਰਚੇਸ ਕਰ ਲੂਗਾ, ਐਂਡ ਇਹ ਏਡੀਆਰ ਕਿਹਦੇ ਵਿੱਚ ਹੋਊਗਾ, ਯੂਐਸ ਡਾਲਰ ਦੇ ਵਿੱਚ। ਨੈਕਸਟ ਹੈਗਾ ਜੀ ਗਲੋਬਲ ਡਿਪੋਜ਼ਿਟਰੀ ਰਿਸੀਪਟ। ਇਹ ਦੇਖੋ ਇੱਕ ਇੰਸਟਰੂਮੈਂਟ ਹੁੰਦਾ ਵਿਚ ਇਜ਼ ਅਵੇਲੇਬਲ ਵਿਦ ਡੋਮੈਸਟਿਕ ਕੰਪਨੀਜ਼ ਟੂ ਇਸ਼ੂ ਸ਼ੇਅਰ ਟੂ ਆਊਟਸਾਈਡ ਦਾ ਡੋਮੈਸਟਿਕ ਮਾਰਕੀਟ। ਦੇਖੋ ਜਿਵੇਂ ਆਪਾਂ ਅਮੈਰੀਕਨ ਡਿਪੋਜ਼ਿਟਰੀ ਰਿਸਿਪਟ ਦੀ ਗੱਲ ਕੀਤੀ ਸੀ, ਸਿਮਿਲਰਲੀ ਗਲੋਬਲ ਡਿਪੋਜ਼ਿਟਰੀ ਜਿਹੜੀ ਰਿਸਿਪਟ ਹੁੰਦੀ ਹੈ, ਜਿਵੇਂ ਸਪੋਜ਼ ਕਰੋ ਕੋਈ ਇੰਡੀਅਨ ਕੰਪਨੀ ਹੈ ਉਹ ਅਮੈਰੀਕਨ ਮਾਰਕੀਟ ਨੂੰ ਟੈਪ ਕਰਨਾ ਚਾਹੁੰਦੀ ਹੈ, ਤਾਂ ਕੋਈ ਵੀ ਜਿਹੜਾ ਅਮੈਰੀਕਾ ਦਾ ਪਰਸਨ ਆ ਉਹ ਜੀਡੀਆਰ ਥਰੂ ਜਿਹੜਾ ਹੈਗਾ ਇੰਡੀਅਨ ਕੰਪਨੀ ਦੇ ਵਿੱਚ ਇਨਵੈਸਟ ਕਰ ਸਕਦਾ, ਜਾਂ ਕੋਈ ਵੀ ਆਪਾਂ ਕਹਿ ਸਕੀਏ ਕਿਉਂਕਿ ਫਰਾਂਸ ਦਾ ਪਰਸਨ ਜਾਂ ਕੈਨੇਡਾ ਦਾ ਪਰਸਨ ਜੀਡੀਆਰ ਥਰੂ ਜਿਹੜਾ ਹੈਗਾ ਉਹ ਇੰਡੀਅਨ ਮਾਰਕੀਟ ਦੇ ਵਿੱਚ ਇਨਵੈਸਟ ਕਰ ਸਕਦਾ। ਨੈਕਸਟ ਆ ਗਏ ਦੇਖੋ ਸਟਾਕ ਐਕਸਚੇਂਜ। ਸਟਾਕ ਐਕਸਚੇਂਜ ਇੱਕ ਉਹ ਐਕਸਚੇਂਜ ਹੁੰਦੀ ਆ ਜਿਹਦੇ ਵਿੱਚ ਸਿਕਿਉਰਿਟੀਜ਼ ਨੂੰ ਸੇਲ ਕੀਤਾ ਜਾਂਦਾ, ਇਹਨਾਂ ਪਰਚੇਸ ਕੀਤਾ ਜਾਂਦਾ, ਠੀਕ ਹੈ ਜੀ। ਜਦੋਂ ਆਪਾਂ ਸਟਾਕ ਐਕਸਚੇਂਜ ਦੀ ਗੱਲ ਕਰਦੇ ਹਾਂ ਤਾਂ ਇਹ ਦੋ ਪੈਰਾਮੀਟਰਸ ਤੇ ਹੁੰਦੀ ਹੈ, ਇੱਕ ਹੁੰਦੀ ਹੈ ਪ੍ਰਾਈਸ ਵੇਟਡ ਐਂਡ ਦੂਜੀ ਹੁੰਦੀ ਆ ਮਾਰਕੀਟ ਕੈਪੀਟਲਾਈਜੇਸ਼ਨ। ਇਟ ਮੀਨਸ ਕਿ ਪ੍ਰਾਈਸ ਦਾ ਮੀਨਿੰਗ ਕਿਸੇ ਕੰਪਨੀ ਦੇ ਸ਼ੇਅਰਸ ਦਾ ਪ੍ਰਾਈਸ ਕਿੰਨਾ, ਐਂਡ ਮਾਰਕੀਟ ਕੈਪੀਟਲਾਈਜੇਸ਼ਨ ਦਾ ਮੀਨਿੰਗ ਕਿਸੇ ਕੰਪਨੀ ਦੀ ਟੋਟਲ ਜਿਹੜੀ ਮਾਰਕੀਟ ਆ ਕਿੰਨੀ ਹੈ। ਜਿਵੇਂ ਸਪੋਜ਼ ਕਰੋ ਕੋਈ ਕੰਪਨੀ 1 ਟ੍ਰਿਲੀਅਨ ਦੀ ਆ ਜਾਂ ਕੰਪਨੀ 2 ਟ੍ਰਿਲੀਅਨ ਦੀ ਆ, ਇਸ ਤਰ੍ਹਾਂ। ਜਿਹੜਾ ਵਰਲਡ ਫੇਮਸ ਸਟਾਕ ਮਾਰਕੀਟ ਦੀ ਆਪਾਂ ਗੱਲ ਕਰਦੇ ਤਾਂ ਉਹਦੇ ਵਿੱਚ ਦੇਖੋ ਸ਼ੰਘਾਈ ਕੰਪੋਜ਼ਿਟ ਇੰਡੈਕਸ ਜਿਹੜਾ ਹੈਗਾ ਉਹ ਸ਼ੰਘਾਈ ਸਟਾਕ ਮਾਰਕੀਟ ਨੂੰ ਡਿਨੋਟ ਕਰਦਾ। ਟੋਕੀਓ ਐਕਸਚੇਂਜ ਮਾਰਕੀਟ ਦਾ ਜਿਹੜਾ ਸਿੰਬਲ ਆ ਉਹ ਕੀ ਆ, ਨਿੱਕੀ 225 S&P ਗਲੋਬਲ 100 ਜਿਹੜੀ ਹੈਗੀ ਆ। ਦੇਖੋ ਉਹ 100 ਮਲਟੀ ਨੈਸ਼ਨਲ ਕੰਪਨੀਜ਼ ਜਿਨ੍ਹਾਂ ਦੀ ਗਲੋਬਲ ਪ੍ਰੈਜੈਂਸ ਹੈਗੀ ਆ ਉਹਨੂੰ ਡਿਨੋਟ ਕਰਦਾ। S&P 500 ਦੇਖੋ ਜਿਹੜਾ ਇੰਡੈਕਸ ਹੈਗਾ ਉਹ 500 ਮੋਸਟ ਵਾਈਡਲੀ ਟ੍ਰੇਡਡ ਸਟਾਕਸ ਇਨ US ਉਹਨੂੰ ਡਿਨੋਟ ਕਰਦਾ। ਡੋ ਜੋਨਸ ਇੰਡਸਟਰੀਅਲ ਐਵਰੇਜ ਇਹ ਡਿਨੋਟ ਕਰਦਾ ਦੇਖੋ 30 ਆਫ ਦਾ ਲਾਰਜੈਸਟ ਐਂਡ ਮੋਸਟ ਇਨਫਲੂਐਂਸ਼ੀਅਲ ਕੰਪਨੀਜ਼ ਆਫ USA। ਹੁਣ ਦੇਖੋ ਜਦੋਂ ਆਪਾਂ ਗੱਲ ਕਰਦੇ ਹਾਂ ਇੰਡੀਆ ਦੇ ਵਿੱਚ ਸਟਾਕ ਮਾਰਕੀਟ ਨੂੰ ਕੌਣ ਰੈਗੂਲੇਟ ਕਰਦਾ, ਤਾਂ ਉਹ ਰੈਗੂਲੇਟ ਕਰਦਾ ਹੈਗਾ ਜੀ SEBI, which is a ਸਟਾਕ ਐਂਡ ਐਕਸਚੇਂਜ ਬੋਰਡ ਆਫ ਇੰਡੀਆ। ਇਹ ਸਟਿਊਟਰੀ ਬਾਡੀ ਹੈ ਦੇਖੋ ਜਿਹੜੀ ਕਿ ਐਸਟੈਬਲਿਸ਼ ਕੀਤੀ ਗਈ ਹੈ SEBI ਐਕਟ 1992 ਦੇ ਅੰਡਰ। ਇਹਦਾ ਜਿਹੜਾ ਮੇਨ ਫੰਕਸ਼ਨ ਆ ਉਹ ਕੀ ਹੈਗਾ, ਇਨਵੈਸਟਰਸ ਦੇ ਜਿਹੜੇ ਇੰਟਰਸਟ ਆ ਉਹਨਾਂ ਨੂੰ ਪ੍ਰੋਟੈਕਟ ਕਰਨਾ। ਜਦੋਂ ਆਪਾਂ ਗੱਲ ਕਰਦੇ ਇਨੀਸ਼ਲੀ ਇਹ ਇੱਕ ਨੋਨ ਸਟਿਊਟਰੀ ਬਾਡੀ ਸੀ ਦੇਖੋ, ਬਟ ਉਹ ਉਸ ਤੋਂ ਬਾਅਦ ਗਵਰਨਮੈਂਟ ਆਫ ਇੰਡੀਆ ਦੇ ਦੁਆਰਾ ਇੱਕ SEBI ਐਕਟ ਲੈ ਕੇ ਆਉਂਦਾ ਗਿਆ 1992 ਦੇ ਵਿੱਚ, ਜਿਹਦੇ ਅੰਡਰ ਕਿ ਇਸ ਅਥਾਰਿਟੀ ਨੂੰ ਇੱਕ ਸਟਿਊਟਰੀ ਗਰਾਊਂਡ ਪ੍ਰੋਵਾਈਡ ਕੀਤਾ ਗਿਆ। ਦੇਖੋ ਇੱਕ ਸਿਕਿਉਰਿਟੀ ਐਪੀਲੇਟ ਟ੍ਰਿਬਿਊਨਲ ਵੀ ਐਗਜ਼ਿਸਟ ਕਰਦਾ, ਠੀਕ ਹੈ ਜੀ। ਜੇਕਰ ਕੋਈ ਵੀ ਇਨਵੈਸਟਰ ਜਿਹੜਾ ਹੈਗਾ ਉਹ SEBI ਦੇ ਜਿਹੜੇ ਡਿਸੀਜਨ ਆ ਉਹਨਾਂ ਨਾਲ ਸਹਿਮਤ ਨਹੀਂ ਹੈਗਾ ਤਾਂ ਉਹ ਇਸ ਟ੍ਰਾਈਬਿਊਨਲ ਦੇ ਵਿੱਚ ਆਪਦਾ ਜਿਹੜਾ ਕੇਸ ਆ ਉਹ ਲੈ ਕੇ ਜਾ ਸਕਦਾ। ਸਿਵਲ ਕੋਰਟ ਦੀ ਦੇਖੋ ਪਾਵਰਸ ਹੁੰਦੀਆਂ ਇਸ ਐਪੀਲੇਟ ਟ੍ਰਿਬਿਊਨਲ ਦੇ ਕੋਲ। ਸੋ
ਇਹ ਸੀਗਾ ਜੀ ਰੈਸਟ ਆਫ ਦਾ ਜਿਹੜੇ ਟੌਪਿਕਸ ਆਪਣੇ ਫਸਟ ਲੈਕਚਰ ਵਿੱਚ ਰਹਿ ਗਏ ਸੀਗੇ ਸੋ ਮੈਂ ਟਰਾਈ ਕੀਤਾ ਕਿ ਮੈਂ ਜਿੰਨੇ ਵੀ ਫਾਈਨੈਂਸ਼ੀਅਲ ਇਨਸਟਰੂਮੈਂਟਸ ਹੈਗੇ ਨੇ ਉਹ ਸਾਰਿਆਂ ਨੂੰ ਕਵਰ ਕਰ ਸਕਾਂ ਲੇਕਿਨ ਜੇਕਰ ਫਿਰ ਵੀ ਕੋਈ ਇਨਸਟਰੂਮੈਂਟ ਰਹਿ ਗਿਆ ਤਾਂ ਤੁਸੀਂ ਕਮੈਂਟ ਸੈਕਸ਼ਨ ਵਿੱਚ ਕਮੈਂਟ ਰੇਜ਼ ਕਰ ਸਕਦੇ ਹੋ ਸੋ ਦੈਟਸ ਆਲ ਫॉर ਟੁਡੇ ਐਂਡ ਦੇ ਵਿੱਚ ਇਹੀ ਕਹਿਣਾ ਚਾਹੂੰਗਾ ਜੀ ਸਿੱਖਦੇ ਰਹੋ ਸਿਖਾਉਂਦੇ ਰਹੋ ਐਂਡ ਅੱਗੇ ਵਧਦੇ ਰਹੋ ਡੂ ਲਾਈਕ ਸ਼ੇਅਰ ਐਂਡ ਸਬਸਕ੍ਰਾਈਬ ਥੈਂਕ ਯੂ